ਉੱਤਰ ਪ੍ਰਦੇਸ਼ ਵਿੱਚ ਭਾਰਤ ਦੇ ਕੇਂਦਰੀ ਗ੍ਰਹਿ ਰਾਜ ਮੰਤਰੀ ਅਜੇ ਮਿਸ਼ਰਾ ਦੇ ਕਾਫਲੇ ਨੂੰ ਕਾਲੀਆਂ ਝੰਡੀਆਂ ਦਿਖਾਉਣ ਆਏ ਕਿਸਾਨਾਂ ਉੱਤੇ ਗੱਡੀਆਂ ਚੜ੍ਹਨ ਨਾਲ 5 ਮੌਤਾਂ ਹੋਈਆਂ ਹਨ। ਇਹ ਘਟਨਾ ਦਿੱਲੀ ਤੋਂ ਕਰੀਬ 452 ਕਿਲੋਮੀਟਰ ਅਤੇ ਲਖਨਊ ਤੋਂ 130 ਕਿਲੋਮੀਟਰ ਦੂਰ ਉੱਤਰ ਪ੍ਰਦੇਸ਼ ਦੇ ਲਖੀਮਪੁਰ ਖੀਰੀ ਜ਼ਿਲ੍ਹੇ ਦੇ ਤਿਕੂਨੀਆਂ ਨਾਮੀ ਥਾਂ ਉੱਤੇ ਵਾਪਰੀ ਹੈ। ਬੀਬੀਸੀ ਸਹਿਯੋਗੀ ਸਮੀਰਾਤਮਜ ਮਿਸ਼ਰ ਮੁਤਾਬਕ ਜ਼ਿਲ੍ਹਾ ਅਧਿਕਾਰੀ ਡਾਕਟਰ ਅਰਵਿੰਦ ਚੁਰਸੀਆ ਨੇ 5 ਮੌਤਾਂ ਦੀ ਪੁਸ਼ਟੀ ਕੀਤੀ ਹੈ। ਉਹਨਾਂ ਦੱਸਿਆ ਕਿ 2 ਕਿਸਾਨਾਂ ਦੀ ਮੌਤ ਗੱਡੀ ਵਿੱਚੋਂ ਕੁਚਲੇ ਜਾਣ ਕਰਕੇ ਹੋਈ ਅਤੇ 3 ਜਣੇ ਗੱਡੀਆਂ ਪਲਟਣ ਦੌਰਾਨ ਮਾਰੇ ਗਏ। 3 ਖੇਤੀ ਕਾਨੂੰਨਾਂ ਦਾ ਵਿਰੋਧ ਕਰ ਰਹੇ ਕਿਸਾਨ ਕੇਂਦਰੀ ਮੰਤਰੀਆਂ ਅਤੇ ਵੱਖ-ਵੱਖ ਸੂਬਿਆਂ ਵਿੱਚ ਭਾਜਪਾ ਸਰਕਾਰਾਂ ਦਾ ਪਿਛਲੇ ਕਈ ਮਹੀਨਿਆਂ ਤੋਂ ਵਿਰੋਧ ਕਰ ਰਹੇ ਹਨ। ਇਸੇ ਕੜੀ ਤਹਿਤ ਕਿਸਾਨ ਇਲਾਕੇ ਵਿੱਚ ਆ ਰਹੇ ਕੇਂਦਰੀ ਗ੍ਰਹਿ ਰਾਜ ਮੰਤਰੀ ਅਜੇ ਮਿਸ਼ਰਾ ਅਤੇ ਉੱਤਰ ਪ੍ਰਦੇਸ਼ ਦੇ ਡਿਪਟੀ ਮੁੱਖ ਮੰਤਰੀ ਕੇਸ਼ਵ ਪ੍ਰਸਾਦ ਮੌਰਿਆ ਨੂੰ ਕਾਲੀਆਂ ਝੰਡੀਆਂ ਦਿਖਾਉਣ ਆਏ ਸਨ। ਹਮਾਰੇ ਕਿਸਾਨ ਭਾਈ ਬਹੁਤ ਸ਼ਹੀਦ ਹੋ ਗਏ ਹੈ, ਬਹੁਤ ਦੁਖਦ ਘਟਨਾ ਹੋਈ ਹੈ, ਇਤਨੀ ਜ਼ਿਆਦਾ ਦੁਖਦ ਘਟਨਾ ਹਮਾਰੇ ਭਾਰਤ ਮੇਂ ਕਭੀ ਨਹੀਂ ਹੋਈ, ਇਤਨੀ ਜ਼ਿਆਦਾ ਗੁੰਡਾਈ ਇਸ ਸਰਕਾਰ ਮੇਂ ਹੋ ਰਹੀ ਹੈ। ਹਮਾਰੇ ਕਿਸਾਨ ਭਾਈ ਸ਼ਹੀਦ ਹੋ ਗਏ ਸ਼ਾਂਤੀਪੂਰਨ ਤਰੀਕੇ ਸੇ, ਹਮਾਰੇ ਕਿਸਾਨ ਭਾਈ ਵਹਾਂ ਵਿਰੋਧ ਕਰ ਰਹੇ ਥੇ, ਐਸਾ ਨਹੀਂ ਕਰਨਾ ਚਾਹੀਏ ਥਾ, ਸੱਤਾ ਕਾ ਨਸ਼ਾ ਇਤਨਾ ਵੀ ਨਹੀਂ ਹੋਤਾ। ਇਸ ਘਟਨਾ ਤੋਂ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਦੇ ਯੂਪੀ ਤੋਂ ਆਗੂ ਤੇਜਿੰਦਰ ਸਿੰਘ ਵਿਰਕ, ਜੋ ਇਸ ਵਾਰਦਾਤ ਦੌਰਾਨ ਗੰਭੀਰ ਜ਼ਖਮੀ ਹੋਏ ਹਨ, ਉਹਨਾਂ ਨੇ ਇੱਕ ਵੀਡੀਓ ਪਾ ਕੇ ਦੱਸਿਆ ਸੀ ਕਿ ਕਿਸਾਨਾਂ ਨੇ ਉਸ ਹੈਲੀਪੈਡ ਵਾਲੀ ਥਾਂ ਉੱਤੇ ਕਬਜ਼ਾ ਕਰ ਲਿਆ ਜਿੱਥੇ ਕੇਂਦਰੀ ਮੰਤਰੀ ਦਾ ਹੈਲੀਕਾਪਟਰ ਉਤਰਨਾ ਸੀ। साथियों, हम तिकोनिया के उस हेलीपैड पर हैं जहाँ पर उत्तर प्रदेश के केशव प्रसाद जो मुख्यमंत्री हैं उनका कार्यक्रम था और यहाँ के सांसद हैं गृह राज्य मंत्री अजय मिश्र टैनी ने चुनौती दी थी किसानों को कि हम उन्हें घुसने नहीं देंगे, अगर हिम्मत है तो सामने आए। किसान बैठा है और इस हेलीकॉप्टर पैड जो हेलीकॉप्टर है जो बना जहाँ उतरना था वहाँ पर हजारों की संख्या में तराई का किसान संयुक्त मोर्चे के बैनर के नीचे यहाँ बैठा है और उन्होंने ऐलान कर दिया है कि जब तक किसानों के 3 काले कानून वापस नहीं होंगे किसी कीमत पर मुख्यमंत्री हो भाजपा का नेता हो उसने नहीं दिया जाएगा। ਬੀਬੀਸੀ ਸਹਿਯੋਗੀ ਸਮੀਰਾਤਮਜ ਮਿਸ਼ਰ ਮੁਤਾਬਕ ਹੈਲੀਕਾਪਟਰ ਦੇ ਹੈਲੀਪੈਡ ਉੱਤੇ ਨਾ ਉਤਰਨ ਕਾਰਨ ਕੇਂਦਰੀ ਮੰਤਰੀ ਸੜਕੀ ਰਸਤੇ ਲਖੀਮਪੁਰ ਖੀਰੀ ਤੋਂ ਆਪਣੇ ਪਿੰਡ ਜਾ ਰਹੇ ਸਨ। ਜਿਸ ਰਸਤੇ ਉਹ ਜਾ ਰਹੇ ਸਨ ਉਸ ਸੜਕ ਦੇ ਦੋਵੇਂ ਪਾਸੇ ਵੱਡੀ ਗਿਣਤੀ ਵਿੱਚ ਕਿਸਾਨ ਕਾਲੇ ਝੰਡੇ ਲੈ ਕੇ 3 ਖੇਤੀ ਕਾਨੂੰਨਾਂ ਨੂੰ ਵਾਪਸ ਲੈਣ ਦੀ ਮੰਗ ਕਰਨ ਵਾਲੇ ਨਾਅਰੇ ਲਗਾ ਰਹੇ ਸਨ। ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤੀ ਜਾਣਕਾਰੀ ਮੁਤਾਬਕ ਕਿਸਾਨ ਕਾਫਲੇ ਦਾ ਵਿਰੋਧ ਕਰਨ ਲਈ ਸੜਕਾਂ ਦੇ ਦੋਵੇਂ ਪਾਸੇ ਕਤਾਰਾਂ ਬੰਨ ਕੇ ਖੜ੍ਹੇ ਹੋਏ ਸਨ। ਕਿਸਾਨ ਮੋਰਚੇ ਦਾ ਇਲਜ਼ਾਮ ਹੈ ਕਿ ਗੱਡੀਆਂ ਜਾਣਬੁੱਝ ਕੇ ਪ੍ਰਦਰਸ਼ਨਕਾਰੀ ਕਿਸਾਨਾਂ ਉੱਪਰ ਚੜਾਈਆਂ ਗਈਆਂ। ਕਿਸਾਨ ਮੋਰਚੇ ਨੇ ਐਲਾਨ ਕੀਤਾ ਕਿ ਜਦੋਂ ਤੱਕ ਦੋਸ਼ੀਆਂ ਖਿਲਾਫ ਕਾਰਵਾਈ ਨਹੀਂ ਹੁੰਦੀ ਕਿਸਾਨਾਂ ਦਾ ਸੰਸਕਾਰ ਨਹੀਂ ਕੀਤਾ ਜਾਵੇਗਾ। ਵੇ ਵਾਪਸੀ ਲੋਟ ਰਹੇ ਥੇ, ਲੋਟਤੇ ਹੋਏ ਲੋਕ ਉੱਪਰ ਗਾੜੀਓਂ ਸੇ ਹਮਲਾ ਕਰਾ ਗਿਆ, ਫਾਇਰਿੰਗ ਕਰੀ ਗਈ ਔਰ ਉਸਮੇ ਅਭੀ ਤੱਕ ਜੋ ਜਾਣਕਾਰੀ ਹੈ ਕਈ ਲੋਕ ਉਸਮੇ ਉਨਕੀ ਡੈਥ ਹੋਈ। ये जानकारी अभी है और हम यहाँ से लखीमपुर के लिए यहाँ से निकल रहे हैं और जो भी जानकारी हमको मिलती रहेगी वो हम आपको अपडेट करते रहेंगे। संयुक्त किसान मोर्चा डिमांड करता है कि गृह राज्य मंत्री मिस्टर टैनी, उसके बेटे और उसके भाई और वो गुंडे जो तमाम आए हैं उनके ऊपर कत्ल का मुकदमा दर्ज किया जाए। गृह राज्य मंत्री जो है वो फौरी कुर्सी छोड़े या उसको मंत्री पद से निष्कासित किया जाए और ऐसे ही और भी जो दोषी लोग हैं उनके उनके ऊपर मुकदमे दर्ज किए जाएं। और हमारी मांग है कि इन इन गुंडों के ऊपर
तुरंत मुकदमा 302 का मुकदमा दर्ज करके इनको गिरफ्तार कर लिया जाए, उस मंत्री को भी गिरफ्तार कर लिया जाए, सीएम को, डिप्टी सीएम को भी गिरफ्तार कर लिया जाए जो अपने पदों से रिजाइन दें। जब तक वो रिजाइन नहीं देंगे और इनको गिरफ्तार नहीं किया जाएगा तब तक वहाँ पे आंदोलन चलाना पड़ेगा। सभी मोर्चे के लोग भी वहाँ पे शायद काफ़ी लोग वहाँ पे पहुँच रहे हैं। मैं भी अभी गुरदासपुर में हूँ लेकिन अभी यहाँ से चल पड़ा हूँ, सुबह तक वहाँ पे पहुँच जाऊँगा।